एक ही मांग है कि जल्द से जल्द पंजाब में चौहान हल्का मलोह तो मैं पंजाब ज्वाइंट सैकटरी हाँ ट्रेड विंग से साढ़े कुछ निजी होर भी मसले से हल्के मलोह के तो मेन जो मुद्दा जो सा उठा है हूँ एक्चुअली की है असं आम आदमी पार्टी के दो लीडर ही अपना लीडर मानते हैं बेसिकली जो सेंटर जो बैठे केजरीवाल साहब जो पंजाब भगवंत मान साहब को सुन के केजरीवाल सुन के ही असं आम आदमी पार्टी ज्वाइन की है नहीं कैपेबल नहीं साड़ी जी आम पंजाब की आवाज़ है इस टाइम कैपेबल तो हो सकते होर भी हो उस चीज़ के विवाद नहीं असं करना लेकिन जितने होने की उम्मीद आ एट प्रेजेंट है लोग भगवंत मान साहब चाहते हैं भी इन्हों की सरकार बने तो असं भी इस करके पार्टी ने जुड़े हैं कि उन्होंने सोचने जुड़े केजरीवाल से सुने तो अभी रिक्वेस्ट ही कर सकते हैं भी सेंटर लीडरशिप छेती तो छेती डिसीजन लैके मान साहब ना चेहरा बना सोनी सिंह फौजी असी हरियाणा फतेहाबाद डिस्ट्रिक्ट रतिया हलका तो आए हाँ जी मान साहब नूं मिलन आए हो की मीटिंग सी तुहाडी की कहना चाहोगे बिल्कुल जी मान साहब नूं मिलन आए से असी उन्हां दी सपोर्ट दे विच जिहड़ी साडी मन के चलो हरियाणा बैल्ट है पंजाबी बैल्ट है जिवें कि सिरसा फतेहाबाद कैथल करनाल टोहाणा ये सारी है जी फीलिंग्स है मान साहब के नाल जुड़िया हुई ने तो मान साहब ने जिहड़ी पार्टी वास्ते मेहनत की है असी भी चाहते हैं कि मान साहब वर्गा चेहरा जिहड़ा सी एम बने पंजाब दा तां कि जिहड़ा की है पंजाब नूं जिहड़ा पहला वर्ग है जिवें सोने की चिड़ी पंजाब होया करदी सी ओह बने दी रतिया तो अज संगरूर पहुंचे मान साहब दी कोठी दे की कहना की मांग है असी पंजाब दे हक च आए जी असी चाहुणे भी भगवंत मान सी एम बने भगवंत मान जे उहदा चेहरा ना नहीं अनाउंस करदी आम आदमी पार्टी तो 15% वोट घट मिलेगी इहनूं जे भगवंत मान ये तीन पोजिशन बनदियां ने इहदियां जे तां भगवंत मान विच रहे तो 15% वोट घट मिलू जे भगवंत मान चे मुख्यमंत्री चेहरा हुंदा तो 15% वोट ज़्यादा तो 15 ही सीटा ज़्यादा मिलनगियां जे भगवंत मान अड पार्टी बनाउंदा तो भगवंत मान नूं 15 सीटा मिलनगियां बाकी नूं 0 ये केजरीवाल नूं पता नहीं किहदी सुणदे ने भाई उपर वाले की समझदे कि जिस तरह नाम दे विच देरी कीती जा रही है 2017 वाला हाल द्वारा बिल्कुल बिल्कुल बच्चा आम आदमी पार्टी दे हक च है आम आदमी पार्टी का मतलब भगवंत मान जिवें दिल्ली दे विच केजरीवाल है ना इसे तरह भगवंत मान नूं पूजा करती है जनता अस मेरे वर्गे बड़े बच्चे बुढ़िया सारे लोग भगवंत मान दे नां ते जांदे ने जे भगवंत मान चेहरा ना बनाया गया तो कदे जिंदगी आम आदमी पार्टी नहीं आ सकती पंजाब च कि जे हां भगवंत मान आम आदमी पार्टी तो परे होंदे ने कि वर्कर जो तुसी लोग हो असीं भगवंत मान नाल जावांगे जी 20 साल ओह दिन जिद्दे ने पार्टी बनी आ ओह भगवंत मान तो पहला दे पार्टी जां सी सारे रदी वाले सारे इस्तीफा देंगे सारे फतेहाबाद वाले जिहड़े साडी साडी बैल्ट है असीं इस्तीफा दे देंगे जी जो साडी पुछ कौन करूगा जी बिल्कुल ਸੰਦੀਪ ਬੰਦੂ ਹੈ ਜੀ ਸਰ ਕਿੱਥੋਂ ਆਏ ਹੋ ਸਰ ਮੈਂ ਪਟਿਆਲਾ ਤੋਂ ਜੀ ਪਟਿਆਲਾ ਸ਼ਹਿਰ ਮਾਨ ਸਾਹਿਬ ਦੇ ਆਏ ਹੋ ਕਿਵੇਂ ਆਏ ਹੋ ਜੀ ਮਾਨ ਸਾਹਿਬ ਸਾਡੀ ਜਿੰਦ ਜਾਨ ਸਾਡਾ ਬਾਈ ਭਗਵੰਤ ਮਾਨ ਅਸੀਂ ਆਪਣੇ ਪ੍ਰਧਾਨ ਨੂੰ ਅੱਜ ਪੰਜਾਬ ਪ੍ਰਧਾਨ ਜੀ ਨੂੰ ਮਿਲਣ ਆਏ ਹਾਂ ਔਰ ਉਹਨਾਂ ਨਾਲ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ ਹੈਗਾ ਔਰ ਜਿਹੜੀ ਚੀਜ਼ ਇਹ ਚੱਲ ਰਹੀ ਹੈ ਕਿ ਬਾਈ ਭਗਵੰਤ ਮਾਨ ਨੂੰ ਲੇਟ ਕੀਤਾ ਜਾ ਰਿਹਾ ਸਾਡੇ ਪੰਜਾਬ ਦੇ ਸਮੂਹ ਵਲੰਟੀਅਰ ਸਮੂਹ ਲੀਡਰਸ਼ਿਪ ਅੱਜ ਤਕਰੀਬਨ 28 ਦੇ ਕਰੀਬ ਹਲਕਾ ਇੰਚਾਰਜ ਮਾਨ ਸਾਹਿਬ ਨੂੰ ਮਿਲ ਕੇ ਜਾ ਚੁੱਕੇ ਨੇ ਔਰ 3 ਦੇ ਕਰੀਬ MLA ਸਾਹਿਬ ਵੀ ਮਾਨ ਸਾਹਿਬ ਨੂੰ ਮਿਲ ਕੇ ਜਾ ਚੁੱਕੇ ਨੇ 8 ਦੇ ਕਰੀਬ ਜ਼ਿਲ੍ਹਾ ਪ੍ਰਧਾਨ ਵੀ ਮਾਨ ਸਾਹਿਬ ਨੂੰ ਮਿਲ ਕੇ ਜਾ ਚੁੱਕੇ ਨੇ ਔਰ ਸਾਰਾ ਇਸ ਟਾਈਮ ਪਾਰਟੀ ਦਾ ਜਿੰਨਾ ਵੀ ਪੰਜਾਬ 'ਚ ਸਮੂਹ ਲੀਡਰਸ਼ਿਪ ਹੈ ਸਾਡਾ ਇਕੱਲਾ ਵਲੰਟੀਅਰ ਭਾਈ ਭਗਵੰਤ ਮਾਨ ਸਾਹਿਬ ਦੀ ਪਿੱਠ ਦੇ ਪਿੱਛੇ ਖੜਾ ਔਰ ਅਸੀਂ ਮਾਣਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਨੇ ਉਹਨਾਂ ਨੂੰ ਇੱਕੋ ਮੰਗ ਰੱਖ ਰਹੇ ਹਾਂ ਕਿ ਭਾਈ ਭਗਵੰਤ ਮਾਨ ਨੂੰ ਜਲਦ ਤੋਂ ਜਲਦ ਮੁੱਖ ਮੰਤਰੀ ਚਿਹਰਾ ਐਲਾਨਿਆ ਜਾਏ ਪੰਜਾਬ ਦੇ ਵਿੱਚ ਤਾਂ ਕਿ ਅਸੀਂ ਆਮ ਆਦਮੀ ਪਾਰਟੀ ਦੀ ਨੇਰੀ ਲਿਆ ਸਕੀਏ ਔਰ 100 ਤੋਂ ਉੱਪਰ ਸੀਟਾਂ ਕੱਢ ਸਕੀਏ ਕੀ ਸਮਝ ਦੇ ਵਿੱਚ ਲੇਟ ਨਾ ਅਨਾਉਂਸ ਕਰਦੇ ਨੇ ਕਿ ਪਾਰਟੀ ਨੁਕਸਾਨ ਵੀ ਹੋ ਸਕਦਾ ਇਸ ਨੂੰ ਲੈ ਕੇ ਦੇਖੋ ਇਹ ਜਿਹੜੀ ਚੀਜ਼ ਆ ਕਿ ਤੁਸੀਂ ਜਿਹੜੀ ਚੀਜ਼ ਕਹੀ ਹੈ ਕਿ ਨੁਕਸਾਨ ਹੋ ਸਕਦਾ ਇਹ ਤਾਂ ਪਾਰਟੀ ਵੀ ਦੇਖ ਰਹੀ ਹੈ ਔਰ ਅਸੀਂ ਵੀ ਦੇਖ ਰਹੇ ਹਾਂ ਕਿ ਜੋ ਚੀਜ਼ ਹੋ ਰਹੀ ਹੈ ਉਹ ਤਾਂ ਹੋ ਰਹੀ ਹੈ ਜੀ ਜੇ ਇਹ ਚੀਜ਼ ਨਾ ਹੁੰਦੀ ਹੁੰਦੀ ਤਾਂ ਵਲੰਟੀਅਰ ਦਾ ਇੰਨਾ ਭਾਰੀ ਇਕੱਠ ਔਰ ਮਾਨ ਸਾਹਿਬ ਨੂੰ ਲਗਾਤਾਰ ਵਲੰਟੀਅਰ ਮਿਲਣ ਆ ਰਹੇ ਨੇ ਤਾਂ ਇਹ ਨਾ ਹੁੰਦਾ ਜ਼ਰੂਰ ਨੁਕਸਾਨ ਹੋ ਰਿਹਾ ਸਾਡੀ ਇਹੀ ਡਿਮਾਂਡ ਹੈ ਹਾਈ ਕਮਾਨ ਨੂੰ ਕਿ ਜਲਦ ਤੋਂ ਜਲਦ ਮਾਨ ਸਾਹਿਬ ਨੂੰ ਸੀਐਮ ਦਾ ਚਿਹਰਾ ਐਲਾਨਿਆ ਜਾਏ ਤਾਂ ਕਿ ਪਾਰਟੀ ਪੰਜਾਬ 'ਚ ਕਲੀਨ ਸਵੀਪ ਕਰ ਸਕੇ ਕੀ ਕਹਿਣਾ ਚਾਹੋਗੇ ਦੇਖੋ ਜੀ ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਹੈ ਔਰ ਸਰ ਭਗਵੰਤ ਸਿੰਘ ਮਾਨ ਸਾਡੇ ਮਾਣਯੋਗ MP ਸਾਹਿਬ ਨੇ ਔਰ ਨਾਲ ਦੀ ਨਾਲ ਉਹ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਜੀ ਅਤੇ ਸੈਸ਼ਨ ਦੇ ਮੁਤਲਕ ਉਹਨਾਂ ਨਾਲ ਕੁਛ ਵਿਚਾਰ ਵਟਾਂਦਰੇ ਕਰਨੇ ਆ ਉਹਦੇ ਲਈ ਅੱਜ ਅਸੀਂ ਇੱਥੇ ਆਏ ਹਾਂ ਅਤੇ ਉਹ ਕਰਕੇ ਜਾਵਾਂਗੇ ਕਿਉਂਕਿ ਸੈਸ਼ਨ ਉੱਥੇ ਡਿਸਕਸ਼ਨ ਹੁੰਦੀ ਆ ਪੰਜਾਬ ਦੇ ਦੁੱਖ ਦਰਦ ਦੀ ਅਤੇ ਇਹ ਬਾਦਲ ਕਿਆ ਨੇ ਔਰ ਕੈਪਟਨ ਨੇ 4.5 ਸਾਲ ਦੇ ਵਿੱਚ ਬਿਨਾਂ ਦੁੱਖ ਦੇਣ ਤੋਂ ਹੋਰ ਕੁਝ ਦਿੱਤਾ ਹੀ ਨਹੀਂ ਪੰਜਾਬ ਨੂੰ
ਸੋ ਉਹ ਕਿਹੜੀਆਂ ਕਿਹੜੀਆਂ ਗੱਲਾਂ ਜਿਨ੍ਹਾਂ 'ਤੇ ਖਾਸ ਥ੍ਰਸਟ ਦਿੱਤਾ ਜਾਵੇ, ਕਿਉਂਕਿ ਸੈਸ਼ਨ ਹੋਣਾ ਤਾਂ 15 ਦਿਨ ਦਾ ਚਾਹੀਦਾ ਸੀ ਘੱਟੋ ਘੱਟ, ਵੈਸੇ ਤਾਂ ਮਹੀਨਾ ਮਹੀਨਾ ਵੀ ਚੱਲਦੇ ਰਹੇ ਸੈਸ਼ਨ, ਕਿਉਂਕਿ ਲੋਕਾਂ ਦੀਆਂ ਸਮੱਸਿਆਵਾਂ ਨੂੰ ਡਿਸਕਸ ਕਰਨਾ ਹੁੰਦਾ ਉੱਥੇ, ਅਤੇ ਇਹਨਾਂ ਨੇ ਕੋਈ ਮੇਰੇ ਖਿਆਲ 4-5 ਘੰਟਿਆਂ ਦੇ ਵਿੱਚ 2-3 ਘੰਟਿਆਂ ਦੇ ਵਿੱਚ ਹੀ ਨਿਬੇੜਨ ਦਾ ਸਿਸਟਮ ਬਣਾ ਲਿਆ। ਸੋ ਬੜਾ ਮੰਦਭਾਗਾ ਇਹ, ਕਿਉਂਕਿ ਪੰਜਾਬ ਤਾਂ ਹੁਣ ਇੰਨਾ ਕੁ ਮਾੜਾ ਹੋ ਗਿਆ ਵੀ ਇੱਥੇ ਸਾਡੇ ਬੱਚੇ ਇੱਥੇ ਰਹਿ ਕੇ ਰਾਜ਼ੀ ਨਹੀਂ ਹੈ। ਇਹ ਮਤਲਬ ਇਹ ਨਹੀਂ ਵੀ ਪੰਜਾਬ ਦੀ ਧਰਤੀ 'ਚ ਕੋਈ ਨੁਕਸ ਹੈ, ਪੰਜਾਬ ਦੇ ਲੋਕਾਂ 'ਚ ਕੋਈ ਨੁਕਸ ਹੈ, ਨਾ ਪੰਜਾਬ ਦੀਆਂ ਸਰਕਾਰਾਂ 'ਚ ਨੁਕਸ ਹੈ। ਸੋ ਉਹਦੇ ਬਾਰੇ ਅਸੀਂ ਡਿਸਕਸ ਕਰਨਾ ਹੈ ਸਾਡੇ ਮਾਣਯੋਗ ਪ੍ਰਧਾਨ ਜੀ ਨਾਲ। ਸੀਐਮ ਦੇ ਚਿਹਰੇ ਦੀ ਗੱਲ ਚੱਲ ਰਹੀ ਹੈ, 15 ਅਗਸਤ ਨੂੰ ਸੀਐਮ ਦਾ ਚਿਹਰਾ ਅਨਾਊਂਸ ਕੀਤਾ ਜੀ, ਪਰ ਕੇਜਰੀਵਾਲ ਸਾਹਿਬ ਸਿੱਖ ਚਿਹਰਾ ਭਾਲ ਰਹੇ ਨੇ, ਕਿਹਨੂੰ ਭਾਲ ਰਹੇ ਨੇ? ਕਿਉਂਕਿ ਓਬਰਾਏ ਨੇ ਵੀ ਜਵਾਬ ਦੇ ਦਿੱਤਾ ਅਤੇ ਕਈ ਪਾਰਟੀ ਦੇ ਵਿੱਚ ਵੀ ਚੱਲ ਰਿਹਾ ਕਿ ਸੀਐਮ ਚਿਹਰੇ ਦੀ ਜਿਹੜੀ ਡਿਮਾਂਡ ਰੱਖੀ ਜਾ ਰਹੀ ਹੈ। ਦੇਖੋ ਜੀ, ਅਸੀਂ ਤਾਂ ਪਾਰਟੀ 'ਚ ਝਾੜੂ ਬਰਦਾਰ ਹਾਂ ਅਤੇ ਝਾੜੂ ਦੇਣ ਵਾਲੇ ਬੰਦੇ ਹਾਂ ਪਾਰਟੀ ਦੇ ਨਾਲ ਹਾਂ। ਸਾਡੇ ਵਾਸਤੇ ਤਾਂ ਭਗਵੰਤ ਸਿੰਘ ਮਾਨ ਸਾਡੇ ਸਭ ਤੋਂ ਵੱਧ ਸਤਿਕਾਰਯੋਗ ਨੇ, ਔਰ ਕਾਰਪੋਰੇਟਾਂ ਦੇ ਖਿਲਾਫ ਮੋਦੀ ਦੀ ਧੌਣ 'ਤੇ ਗੋਡਾ ਤਾਂ ਭਗਵੰਤ ਸਿੰਘ ਮਾਨ ਰੱਖਦੇ ਆ। ਸੋ ਇਹਨਾਂ ਨੇ ਡਿਸਾਈਡ ਕਰਨਾ, ਔਰ ਅਰਵਿੰਦ ਕੇਜਰੀਵਾਲ ਜੀ ਨੇ ਡਿਸਾਈਡ ਕਰਨਾ, PAC ਨੇ ਡਿਸਾਈਡ ਕਰਨਾ, ਔਰ ਡਿਸਾਈਡ ਹੋ ਜਾਏਗਾ, ਔਰ ਡਿਸਾਈਡ ਹੋਏਗਾ ਕਾਂਗਰਸ ਤੋਂ ਪਹਿਲਾਂ। ਵੱਡੀ ਗਿਣਤੀ 'ਚ ਸਮਰਥਕ ਮੰਗ ਕਰ ਰਹੇ ਕਿ ਭਗਵੰਤ ਮਾਨ ਨੂੰ ਮੁੱਖ ਮੰਤਰੀ ਚਿਹਰਾ ਐਲਾਨ ਦੇਣਾ ਚਾਹੀਦਾ ਪਾਰਟੀ ਵੱਲੋਂ। ਅਸੀਂ ਵੀ ਸਮਰਥਕਾਂ ਦੇ ਨਾਲ ਹੀ ਆ ਨਾ, ਅਸੀਂ ਆਪ ਸਮਰਥਕ ਆ, ਅਸੀਂ ਆਪ ਸਮਰਥਕ ਆ। ਨਾ ਜੀ ਨਾ, ਮੈਂ ਇੰਨੇ ਯੋਗਾ ਹੈਗਾ, ਅਸੀਂ ਤਾਂ ਇਸ ਭਗਵੰਤ ਮਾਨ ਸਾਡਾ ਹੈਗਾ ਸੂਰਜ, ਅਸੀਂ ਤਾਂ ਹੈਗੇ ਟਟਿਆਣੇ, ਠੀਕ ਹੈ।